ਆਏ ਖੜਾ ਆਨਨ ਕੋ ਜਬ ਹੇ, ਔਰ ਛੇ ਮੂਹਾਂ ਵਾਲਾ ਸਵਾਮੀ ਕਾਰਤਿਕ ਜਦੋਂ ਆਇਆ, ਗਜ ਆਨਨ ਛਾਟ ਕੇ ਖੇਤ ਪਰਾਯੋ, ਔਰ ਗਣੇਸ਼ ਆਇਆ, ਦੋਵੇਂ ਹੀ ਖੜਗ ਸਿੰਘ ਤੋਂ ਮਾਰ ਖਾ ਕੇ ਪਦਾਨੇ ਜੰਗ ਚ ਭੱਜ ਗਏ। ਉਦ ਭਇਓ ਨਿਰਪਕੇ ਮਨ ਮੈਂ, ਦੋਵਾਂ ਨੂੰ ਭਜਾ ਕੇ ਰਾਜਾ ਖੁਸ਼ ਹੋਇਆ ਬੜਾ। ਜਬ ਹੀ ਸ਼ਿਵ ਕੋ ਦਲ ਮਾਰ ਭਜਾਇਓ, ਜਦੋਂ ਸ਼ਿਵ ਜੀ ਦੀ ਫੌਜ ਵੀ ਭੱਜ ਗਈ ਤਾਂ ਖੜਗ ਸਿੰਘ ਦੀ ਖੁਸ਼ੀ ਦਾ ਕੋਈ ਪਾਰਾ ਵਾਰ ਨਾ। ਰਾਜੇ ਕੋ ਭਾਜਤ ਦੇ ਡਰ ਕੈ, ਖੜਗ ਸਿੰਘ ਲਲਕਾਰ ਕੇ ਕਹਿੰਦਾ ਓਏ ਸ਼ਿਵ ਜੀ ਹੁਣ ਕਿੱਥੇ ਜਾਣਾ ਭੱਜ ਕੇ। ਭੱਜ ਹੋ ਇਹੋ ਜਿਉ ਜਿਨ ਭੱਜ ਹੋ ਇਹੋ ਤਿਹ ਢੇਰ ਸੁਣਾਇਓ, ਭੱਜੋ ਨਾ ਹੁਣ ਖਲੋ ਜਰਾ ਦੋ ਮਿੰਟ ਖੜੇ ਹੋ। ਮੈਦਾਨੇ ਜੰਗ ਚ ਬੜੇ ਸ਼ੌਂਕ ਨਾਲ ਆਏ ਸੀ ਲੜਨ ਵਾਸਤੇ, ਨਾਮ ਭੰਨਿਆ ਖੜਗੇਸ ਤਪੈ ਸਲਗੀ ਧਰਜੀ ਕਹਿੰਦੇ ਖੜਗ ਸਿੰਘ ਨੇ ਆਪਣੇ ਕਰ ਲੈ ਪਰ ਸੰਖ ਬਜਾਇਓ, ਆਪਣੇ ਅੱਜ ਸੰਖ ਬਜਾਇਆ ਲੈ ਕੇ ਜਿੱਤ ਦਾ ਵੀ ਆ ਭੱਜੇ ਜਾਂਦੇ ਜਿਹੜੇ ਮੈਨੂੰ ਮਾਰਨ ਆਏ ਸੀ। ਅੰਤਰ ਸੰਭਾਲ ਸਬੈ ਤਬ ਹੀ, ਔਰ ਆਪਣੇ ਸ਼ਸਤਰ ਸੰਭਾਲ ਲਏ, ਮਨੋ ਅੰਤਕ ਰੂਪ ਕੀ ਰਨ ਆਯੋ। ਖੜਗ ਸਿੰਘ ਮਾਨੋ ਸ੍ਰਿਸ਼ਟੀ ਦੀ ਪਰਲੋ ਕਰਨ ਲਈ ਅੰਤਕ ਬਣ ਕੇ ਅੰਤ ਕਰਨ ਵਾਲਾ ਬਣ ਕੇ ਆ ਗਿਆ ਹੈ। ਸਵਈਆ ਢੇਰ ਸੁਣੇ ਸਭ ਫੇਰ ਫਿਰੈ, ਜਦੋਂ ਲਲਕਾਰ ਸੁਣੀ ਤੇ ਸ਼ਿਵ ਜੀ ਦੀ ਫੌਜ ਨੂੰ ਪਿਛਾ ਮੁੜਨਾ ਪਿਆ। ਕਰ ਲੈ ਕਰ ਵਾਰਨ ਕੋਪ ਹੋਏ ਧਾਏ, ਸ਼ਿਵ ਜੀ ਦੇ ਸਾਥੀ ਇਹ ਬੋਲੀ ਸੁਣ ਕੇ ਚੜ ਨਾ ਸਕੇ ਤੇ ਫੇਰ ਮੁੜ ਆਏ ਤਲਵਾਰਾਂ ਲੈ। ਲਾਜ ਭਰੇ ਸੋ ਡਰੇ ਨਾ ਡਰੇ, ਆ ਕਹਿੰਦੇ ਲਾਜ ਭਰੇ ਸੋ ਡਰੇ ਨਾ ਡਰੇ, ਡਰੇ ਨਹੀਂ ਹਨ ਫਿਰ ਮਿਲ ਕੇ ਸਭ ਸੰਖ ਵਜਾਏ, ਉਹਨਾਂ ਨੇ ਫਿਰ ਸੰਖ ਵਜਾ ਦਿੱਤੇ ਹਨ। ਮਾਰ ਪੁਕਾਰ ਕਰੈ, ਮਾਰ ਲੋ ਕਰਦੇ ਪੈ ਗਏ, ਲਲਕਾਰ ਕਰੈ ਅਰ ਤੇ ਅਰ ਤੈ ਬਹੁਕਾਏ, ਲਲਕਾਰ ਕੇ ਕਹਿੰਦੇ ਓਏ ਅਰੇ ਤੈ ਬਹੁਕਾਏ, ਤੂੰ ਸਾਡੇ ਬਹੁਤ ਬੰਦੇ ਮਾਰ ਦਿੱਤੇ ਨੇ, ਮਾਰਤ ਹੈ ਤੂੰ ਹਨਾ ਛਾੜ, ਚੰਗਾ ਲਾ ਫਿਰ ਤੈਨੂੰ ਮਾਰਨ ਲਈ ਆਏ ਆ, ਛੱਡਦੇ ਨੀ ਹੁਣ ਤੈਨੂੰ ਫੜ ਸਿਆ ਕਹਿ ਕਹਿ ਸਰ ਓਗ ਚਲਾਏ। ਫਿਰ ਸ਼ਿਵ ਜੀ ਦੇ ਜਵਾਨਾਂ ਨੇ ਤੀਰ ਕੰਨਾਂ ਨੇ ਖਿੱਚ ਕੇ ਚਲਾਣੇ ਸ਼ੁਰੂ ਕਰ ਦਿੱਤੇ। ਸਵਈਆ ਜਬ ਆਨ ਨੇ ਦਾਨ ਕੀ ਮਾਰ ਮਚੀ, ਜਦੋਂ ਆਨ ਮੈਦਾਨ ਦੀ ਮਾਰ ਪਾ ਅਖੀਰਲੀ ਓੜਕ ਦੀ ਮਾਰ ਮਚੀ ਹੈ, ਆਪਣੇ ਸ਼ਸਤਰ ਸੰਭਾਲੇ ਤਾਂ ਰਾਜੇ ਖੜਗ ਸਿੰਘ ਨੇ ਆਪਣੇ ਸ਼ਸਤਰ ਸੰਭਾਲ ਲਏ। ਖੱਗ ਗਦਾ ਬਰਛੀ ਜਮਦਾਰੇ, ਗਦਾ ਬਰਛੀਆਂ ਕਟਾਰਾਂ ਚੱਲਣ ਲੱਗੀਆਂ, ਲੈ ਕਰਵਾਰ ਹੀ ਸ਼ਸਤਰ ਸ਼ਤਰ ਪਰਛਾਰੇ, ਔਰ ਆਪਣੇ ਵੈਰੀਆਂ ਨੂੰ ਤਲਵਾਰਾਂ ਨਾਲ ਵੜ ਵੜ ਸੁੱਟਦਾ ਤੇ ਲਲਕਾਰਦਾ ਹੈ। ਪਾਨ ਲਿਓ ਧਨ ਬਾਨ ਸੰਭਾਲ, ਆਤੋ ਧਨ ਬਾਨ ਸੰਭਾਲ ਲਿਆ, ਹਰ ਕਈ ਅਰ ਕੋਟ ਸੰਘਾਰੇ, ਔਰ ਕਈ ਵੈਰੀਆਂ ਨੂੰ ਵੇਖ ਵੇਖ ਕੇ ਮਾਰੀ ਜਾਂਦਾ, ਕਰੋੜਾਂ ਹੀ ਮਾਰੀ ਜਾਂਦਾ। ਭੂਪਨਾ ਮੂਰਤ ਸੰਗਰ ਤੇ ਮੁਖ, ਰਾਜਾ ਖੜਗ ਸਿੰਘ ਯੁੱਧ ਤੋਂ ਮੂੰਹ ਨੀ ਪਿੱਛੇ ਕਰਦਾ, ਤੁਕਵੰਤਕ ਸੇ ਭਟਹਾਰੇ, ਜਿਹਦੇ ਕੋਲੋਂ ਜੰਮ ਵਰਗੇ ਹਾਰ ਕੇ ਚਲੇ ਗਏ, ਸ਼ਿਵ ਜੀ ਵਰਗੇ ਹਾਰ ਕੇ ਜੀ ਕਿੱਡਾ ਕੁ ਬਲੀ ਹੋਵੇਗਾ ਉਹ। ਯਾ ਲੈ ਆਪਣੇ ਸਿਵ ਪਾਨ ਸਰਾਸਨ, ਆਪਣੇ ਹੱਥ ਚ ਸ਼ਿਵ ਜੀ ਨੇ ਤੀਨ ਤਨਸ ਬਾਣ ਲੈ ਕੇ ਜੀ ਆਪਣੇ ਅਤ ਕੋਪ ਵਟਾਏ, ਬੜਾ ਗੁੱਸਾ ਖਾਧਾ ਆਪਣੇ ਦਿਲ ਵਿੱਚ, ਉਪਤ ਕੋਚ ਪਿਓ ਚਿਤ ਮੈਂ ਵੱਧ, ਸ਼ਿਵ ਜੀ ਨੇ ਆਖਿਆ ਹੁਣ ਤੈਨੂੰ ਮਾਰ ਕੇ ਛੱਡਾਂਗਾ, ਆਪਣ ਕੋ ਨਾ ਧਵਾਯੋ, ਆਪਣੇ ਬਾਣ ਨੂੰ ਧਵਾਇਆ, ਆਪਣ ਬਾਹਨ ਆਪਣ ਕੋਸੋ ਧਵਾਯੋ, ਪਾਵਾ ਆਪਣਾ ਜਿਹੜਾ ਬੈਲ ਸੀ ਉਹਨੂੰ ਦੁੜਾਇਆ ਹੈ, ਮਾਰਤ ਹੋ ਅਬਜਾਰਨ ਮੈਂ, ਹੁਣ ਮੈਂ ਇਹਨੂੰ ਖੜਗ ਸਿੰਘ ਨੂੰ ਬੋਲਾਂਗਾ ਜੰਗ ਵਿੱਚ। ਕਹਿ ਕਹਿ ਨਿਰਪ ਪਾ ਇਹ ਬਾਂਦ ਸੁਣਾ, ਰਾਜੇ ਖੜਗ ਸਿੰਘ ਨੂੰ ਕਹਿਣ ਲੱਗਾ ਸ਼ਿਵ ਜੀ ਇਉਂ ਕਹਿ ਨਾਦ ਬਜਾਵਤ ਭਇਓ, ਲੈ ਹੁਣ ਤੂੰ ਤਗੜਾ ਹੋ ਜਾ ਮੈਂ ਤੈਨੂੰ ਮਾਰਦਾ, ਏਦਾਂ ਕਹਿ ਕੇ ਸੰਖ ਵਜਾ ਦਿੱਤਾ। ਮਨੋ ਅੰਤ ਭਇਓ ਪਰ ਲੈ ਕਨ ਆਇਓ, ਮਾਨੋ ਅੰਤ ਦੁਨੀਆਂ ਦਾ ਆਉਣ ਲੱਗਾ ਤੇ ਸਮੁੰਦਰ ਦਾ ਪਾਣੀ ਉਛਲ ਕੇ ਆ ਰਿਹਾ ਹੈ, ਏਦਾਂ ਸ਼ਿਵ ਜੀ ਆਇਆ। ਸਵਈਆ ਨਾਦ ਤੋਂ ਨਾਦ ਰਹਿਓ ਭਰਪੂਰ, ਕਹਿੰਦੇ ਜਦੋਂ ਆਵਾਜ਼ਾਂ ਹੀ ਆਵਾਜ਼ਾਂ ਚਾਰੇ ਪਾਸਿਓਂ ਵਾਜੇ ਵੱਜ ਰਹੇ ਸਨ, ਸੰਖ ਤੇ ਸੰਖ ਵੱਜ ਰਹੇ ਸਨ, ਸੁਣਿਓ ਪੁਰਹੂਤ ਮਹਾਬਿਸਮਾਇਓ, ਸਿੰਦਰਪੁਰੀ ਤੱਕ ਸੰਖਾਂ ਦੀ ਆਵਾਜ਼ ਜਾ ਰਹੀ ਸੀ ਦੇਵ ਲੋਕ ਤੱਕ, ਤੇ ਸਾਰੇ ਹੈਰਾਨ ਹੋ ਰਹੇ ਸਨ ਵੀ ਕੀ ਹੋ ਰਿਹਾ ਹੈ।
ਸੱਤ ਸਮੁੰਦਰ ਨਦੀ ਨਦ ਔਸਰ, ਸੱਤ ਸਮੁੰਦਰ, 999 ਨਦੀਆਂ ਤੇ ਜਿੰਨੇ ਸਰੋਵਰ ਸੀਗੇ ਧਰਤੀ ਤੇ, ਬਿੰਬ ਸੁਮੇਰ ਮਹਾ ਕਰ ਜਾਇਓ, ਔਰ ਸੁਮੇਰ ਪਰਬਤ ਤੱਕ ਗਰਜਣਾ ਜਾ ਰਹੀ ਸੀ, ਕਾਂਪ ਉੱਠਿਓ ਸੁਣ ਇਓ ਸਹਿਸਾਨਨ, ਔਰ ਹਜ਼ਾਰ ਮੂੰਹ ਵਾਲਾ ਜਿਹੜਾ ਸ਼ੇਸ਼ ਨਾਗ ਹੈ ਉਹ ਵੀ ਕੰਬ ਗਿਆ ਧਰਤੀ ਦੇ ਥੱਲੇ, 14 ਲੋਕਾਂ ਨੇ ਚਾਲ ਜਣਾਇਓ, ਤੇ 14 ਲੋਕਾਂ ਵਿੱਚ ਭੂਚਾਲ ਆ ਗਿਆ ਭਾਵ ਧਰਤੀ ਹਿੱਲਣ ਲੱਗ ਪਈ, ਸੰਕਟ ਹੋਇਆ ਸੁਣ ਕਹਿ ਜੰਗ ਕੇ ਜਨ, ਧਰਤੀ ਦੇ ਤੇ ਬ੍ਰਹਮੰਡ ਦੇ ਸਾਰੇ ਲੋਕ ਦੇਵੀ ਦੇਵਤੇ ਦੈਂਤ ਜਿਤਨੀ ਸ੍ਰਿਸ਼ਟੀ ਹੈ ਉਹ ਸਾਰੀ ਸੰਕਮਾਨ ਹੋ ਗਈ ਕੀ ਹੋ ਰਿਹਾ ਏਡਾ ਵੱਡਾ ਭੂਚਾਲ ਕਿਉਂ ਆ ਗਿਆ, ਧੂਪ ਨਹੀਂ ਮਨ ਮੈਂ ਡਰ ਪਾਇਓ, ਸਭ ਦੁਨੀਆਂ ਡਰ ਗਈ ਪਰ ਖੜਗ ਸਿੰਘ ਨਹੀਂ ਡਰਿਆ, ਖੜਗੇਸ ਬਾਜ ਸੇਵ ਸੋ ਸਵਾਈਆ, ਰੁਦਰ ਕੇ ਆਨੰਦ ਕੋ ਅਵਲੋਕ ਕਹਿ, ਸ਼ਿਵ ਜੀ ਦਾ ਮੂੰਹ ਵੇਖ ਕੇ ਖੜਗ ਸਿੰਘ ਕਹਿ ਕਹਿ ਨਿਰਪ ਬਾਤ ਸੁਣਾਈ, ਸ਼ਿਵ ਜੀ ਨੂੰ ਕਹਿਣ ਲੱਗਾ ਇਸ ਤਰ੍ਹਾਂ, ਆ ਭਾਈ ਉਹ ਜੋ ਜੁਗੀਆ ਕਰ ਲੈ ਕਰ, ਓਏ ਸ਼ਿਵ ਜੀ ਕੀ ਹੋ ਗਿਆ ਤੂੰ ਜੋਗੀ ਬਣ ਕੇ ਆ ਗਿਆ, ਡਿੰਬ ਕੇ ਕਾਰਨ ਨਾਦ ਬਜਾਈ, ਤੂੰ ਪਖੰਡ ਕਰਨ ਲਈ ਸਿੰਘੀਆਂ ਵਜਾਂਦਾ ਫਿਰਦਾ ਜੋਗੀਆ, ਤੰਦੁਲ ਮੰਗਣ ਹੈ ਤੋ ਕਾਰਨ, ਤੇਰਾ ਜੋਗੀ ਦਾ ਕੰਮ ਤਾਂ ਚਾਵਲ ਮੰਗ ਕੇ ਖਾਣਾ, ਤੂੰ ਤਾਂ ਲੋਕਾਂ ਦੇ ਘਰੋਂ ਰੋਟੀ ਮੰਗ ਕੇ ਖਾਣਾ ਜੋਗੀਆ, ਨਾ ਡਰੋ ਤੁਸੀਂ ਚਾਂਪ ਚੜਾਈ, ਤੇਰੇ ਧਨਸ ਬਾਣ ਜੋ ਤੇਰੀ ਧੁਨਖੜੀ ਤੋਂ ਮੈਂ ਨੀ ਡਰਦਾ, ਜੂਝ ਬੇਕਾਮ ਹੈ ਸਤ ਛਤਰਨ ਕੋ, ਆ ਜੂਝ ਕੋ ਕਾਮ ਹੈ ਛਤਰਨ ਕੋ, ਛਤਰੀਆਂ ਦਾ ਕੰਮ ਹੈ ਜੰਗ ਕਰਨਾ, ਅੱਜ ਜੋਗਨ ਕੋ ਨਹੀਂ ਕਾਮ ਲੜਾਈ, ਆ ਤੇਰੇ ਵਰਗੇ ਜੋਗੀਆਂ ਦਾ ਕੰਮ ਥੋੜਾ ਲੜਾਈ ਕਰਨੀ, ਲਈਆ ਯੋ ਕਹਿ ਕਹਿ ਬਤੀਆ ਸ਼ਿਵ ਸੋ, ਇਸ ਤਰ੍ਹਾਂ ਕਹਿ ਕੇ ਸ਼ਿਵ ਜੀ ਮਹਾਰਾਜ ਨੂੰ, ਨਿਰਪ ਪਾਨ ਬਿਖੈ ਰਸ ਨਿਰਪ ਪਾਨ ਬਿਖੈ ਰਿਸ ਖੜਗ ਬਟੂ ਲੈ, ਹੱਥ ਵਿੱਚ ਰਾਜੇ ਨੇ ਬੜਾ ਭਾਰੀ ਖੰਡਾ ਲਿਆ, ਮਾਰਤ ਪੇ ਹਰ ਕੇ ਤਨ ਮੈਂ, ਆ ਕੇ ਸ਼ਿਵ ਜੀ ਦੇ ਉੱਤੇ ਖੰਡਿਆ ਵਾਰ ਫਿਰ ਕੀਤਾ, ਅਬ ਸਿਆਮ ਕਹਿ ਜੀ ਕੋਪ ਮਹਾ ਕੈ, ਬੜੇ ਗੁੱਸੇ ਨਾਲ ਵਾਰ ਕੀਤਾ, ਘਾਉ ਕਹਿ ਸਾਂਭ ਕੈ ਗਾਤ ਬਿਖੈ, ਔਰ ਆ ਕੇ ਜਦੋਂ ਸ਼ਿਵ ਜੀ ਨੂੰ ਖੰਡਾ ਮਾਰਿਆ ਜ਼ਖਮ ਕਿਲਾਇਆ, ਇਮ ਬੋਲ ਉੱਠਿਓ ਹੱਥ ਸੰਧ ਜਰਾ ਜੈ, ਔਰ ਕਹਿੰਦੇ ਸਿੰਧ ਜਰਾ ਜਿਹੜਾ ਜਰਾ ਸਿੰਧ ਸੀ ਉਹ ਵੇਖ ਰਿਹਾ ਸੀ ਜੁੱਧ ਤੇ ਉਹ ਵੇਖ ਕੇ ਕਹਿਣ ਲੱਗਾ, ਰੁਦਰ ਗਿਰਿਓ ਸਿਰ ਮਾਲ ਕਹੂ, ਕਹਿੰਦੇ ਸ਼ਿਵ ਜੀ ਕਿੱਧਰ ਟਿੱਕਾ, ਉਹਦੇ ਸਿਰ ਦੇ ਉੱਤੇ ਜਿਹੜੀ ਮੁੰਡਾ ਦੀ ਮਾਲ ਗਲ ਚ ਪਾਈ ਫਿਰਦਾ ਉਹ ਕਿਤੇ ਹੋਰ ਖਿੰਡ ਗਈ, ਬੈਲ ਗਿਰਿਓ ਗਿਰਿਓ ਸੂਲ ਕਹੂ, ਕਿਤੇ ਉਹਦਾ ਬੈਲ ਜਾ ਡਿੱਗਾ ਤੇ ਕਿਤੇ ਉਹਦਾ ਤਰਸੂਲ ਡਿੱਗਿਆ, ਇੱਕੋ ਖੰਡੇ ਨਾਲ ਖੜਗ ਸਿੰਘ ਨੇ ਸ਼ਿਵ ਜੀ ਤੋਂ ਖੇਰੂ ਖੇਰੂ ਕਰ ਦਿੱਤਾ, ਸਵਾਈਆ ਘੇਰ ਲਿਓ ਮਿਲ ਕੇ ਨਿਰਪ ਕੋ, ਏਦਾਂ ਖੜਗ ਸਿੰਘ ਨੂੰ ਸਾਰੇ ਸ਼ਿਵ ਜੀ ਦੇ ਯੋਧਿਆਂ ਨੇ ਘੇਰ ਲਿਆ, ਜਬ ਹੀ ਸ਼ਿਵ ਕੇ ਦਲ ਕੋਪ ਕਰਿਓ ਹੈ, ਸ਼ਿਵ ਜੀ ਦੀ ਫੌਜ ਗੁੱਸਾ ਖਾ ਕੇ ਆਲੇ ਦੁਆਲੇ ਹੋ ਗਈ, ਆਗੇ ਹੋਇਆ ਭੂਪ ਅਯੋਧਨ ਮੈਂ, ਪਰ ਖੜਗ ਸਿੰਘ ਧਨ ਸੀ ਅੱਗੇ ਹੋ ਕੇ ਜੰਗ ਦੇ ਵਿੱਚ, ਢਿੱਡ ਠਾਡੂ ਰਹਿਓ ਨਹੀਂ ਪੈਗ ਟਰਿਓ ਹੈ, ਬੜੇ ਪੈਰ ਪੱਕੇ ਕਰਕੇ ਖਲੋ ਗਿਆ ਪੈਰ ਪਿੱਛੇ ਨੀ ਕਰਦਾ, ਤਾਲ ਜਹਾਂ ਰਥ ਰੂਖ ਪੁਤਜਾ, ਜਿੱਥੇ ਬੜੇ ਬੜੇ ਵੱਡੇ ਦਰਖਤ ਹਨ, ਘੱਟ ਪੰਚਨ ਸਿਉ ਰਾਣ ਬਾਗ ਭਰਿਓ ਹੈ, ਹਾਂ ਕਹਿੰਦੇ ਜਿੱਥੇ ਬੜੇ ਬੜੇ ਵੱਡੇ ਰਾਸਿਆਂ ਨੇ ਰੁੱਖ ਹਨ, ਤੁਜਾ ਦੀ ਤੇ ਉਹਨਾਂ ਦੇ ਝੰਡੇ ਝੂਲਦੇ ਹਨ, ਤੇ ਯੋਧਿਆਂ ਦੇ ਮਾਨੋ ਪੰਛੀ ਉੱਥੇ ਚਹਿਚਹਾ ਰਹੇ ਨੇ, ਐਸਾ ਯੋਧਿਆਂ ਦਾ ਰਣ ਬਾਗ ਬਣਿਆ ਹੋਇਆ ਹੈ, ਭਾਗ ਗਏ ਗਨ ਜੈਸੇ ਬਿਹੰਗ, ਔਰ ਜੋ ਬਹੁਤੇ ਯੋਧੇ ਇਸ ਤਰ੍ਹਾਂ ਭੱਜ ਗਏ ਜਿਵੇਂ ਪੰਛੀ, ਮਨੋ ਨਿਰਪ ਟੂਟ ਕੇ ਬਾਜ ਭਰੇ, ਮਾਨੋ ਰਾਜਾ ਖੜਗ ਸਿੰਘ ਬਾਜ ਪੈ ਗਿਆ ਤੇ ਬਾਜ ਨੂੰ ਵੇਖ ਕੇ ਚਿੜੀਆਂ ਉੱਡ ਗਈਆਂ ਨੇ, ਸੋਹਰਾ ਇਹ ਸਿਵ ਕੇ ਗਨ ਥਿਰ ਰਹੇ ਆਤਮਨ ਕੋਪ ਵਡਾ, ਸ਼ਿਵ ਜੀ ਦੇ ਗਨ ਜਿਹੜੇ ਨੇ ਉਹ ਖੜੇ ਹਨ ਗੁੱਸੇ ਚ ਆ ਕੇ, ਗਨ ਸੋਨਾ ਗਨ ਰਾਜ ਸ੍ਰੀ ਮਹਾਵੀਰ ਮਨ ਰਾ, ਹਾਂ ਜਿਹੜੇ ਕਿ ਬੜੇ ਸੂਰਮੇ ਹਨ ਮਹਾਵੀਰ ਯੋਧੇ ਹਨ, ਗਨ ਸ਼ੌਨਾ ਗਨ ਰਾਜ ਸ਼੍ਰੀ ਮਹਾਵੀਰ ਮਨ ਰਾਏ, ਜਿਹੜੇ ਬੜੇ ਬੜੇ
ਛੋਨਾ ਗਣ ਸ੍ਰੀ ਰਾਜ ਮਹਾਂਵੀਰ ਉਹ ਸੂਰ ਮੇ ਉੱਥੇ ਖੜੇ ਹਨ। ਸਵੈਯਾ ਵੀਰਨ ਕੀ ਮਨ ਸ੍ਰੀ ਗਣ ਰਾਏ, ਹੇ ਸ਼ਿਵ ਕੇ ਗਣ ਫਿਰ ਰਹੇ ਆਤਮਨ ਕੋਪ ਵਡਾਏ, ਗਤ ਛੋਨਾ ਗਤ ਗਣ ਛੋਨਾ ਗਣ ਰਾਜ ਸ੍ਰੀ ਮਹਾਂਵੀਰ ਮਨ ਰਾਏ। ਗੋਪਾਲ ਹੇ ਦਿਆਲ ਲਾਲ, ਨਾਲ ਨਾਥ ਨਾ ਸਕੇ ਦੀਨ ਦਰਦ ਨਿਵਾਰਨ, ਨਾਨਕ ਮਹਾਂ ਨਾਨਕ ਪਾਰੇ ਉਤਾਰ, ਆਏ ਪ੍ਰਭ ਸਰਨਾਗਤੀ ਕਿਰਪਾ ਨਿਧ ਦਿਆਲ, ਏਕ ਅੱਖਰ ਹਰ ਮਨ ਬਸਤ ਨਾਨਕ ਹੋਤ ਨਿਹਾਲ, ਵਾਹਿਗੁਰੂ ਨਾਮ ਜਹਾਜ ਹੈ ਚੜੇ ਸੋ ਉਤਰੇ ਪਾਰ, ਜੋ ਸ਼ਰਧਾ ਕਰ ਸੇਵਦੇ ਗੁਰਪਾਰੇ ਉਤਾਰਨ ਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।